गुड मॉर्निंग एवरीवन. काव्य रचनावा बुक केड़ी है? साहित्य माला. पहला तो हमें बुक से बारे पता होना चाहिए, ठीक है? काव्य रचनावा जिड़िया ने हो साहित्य माला विच ने करदा प्यार बोली साहित्य माला विच है. जफरनामा कहानी वनगे विच है, ठीक है? सो पहली काव्य रचना थोड़े सिलेबस विच किनिया काव्य रचनावा ने? दो फिलहाल टर्म वन दे ली, ठीक है? पहली है सो क्यों मंदाक्षी, सेकंड है कृपा करके बख्श दे. क्लियर है? सो पहली कर दें आप सो क्यों मंदाक्षी, इनू आप कविता बोलेंगे काव्य रचना बोलेंगे, ठीक है? सो एदे रचनहार श्री गुरु नानक देव जी, असी कवि नहीं बोलना, ठीक है? सिखां दे पहले गुरु, राइट? सो पहला गुरु नानक देव जी बारे पढ़ लिए, उस तो बाद विच पोइम ते, ठीक है? काव्य रचना ते, ओके? सो गुरु नानक देव जी सिखां दे पहले गुरु, इन्हां दा जीवन काल 1539, ठीक है? स्टार्टिंग 1469, ओके? सो इन्हां दा जन्म कित्थे होया? राय पोए दी तलवंडी, जो कि आजकल कित्थे है? पाकिस्तान विच, ठीक है? और ज्योति जोत कदों समाए? 1539, कित्थे? करतारपुर, ठीक है? पहला पोर्शन क्लियर, ठीक है? उस तो बाद विच माता पिता, ठीक है? पिता मेहता कालू, माता तृप्ता देवी, भैन बेबे नान, ठीक है? हुन बेबे नान की सुलखनी देवी, ओके? ते पुत्तर बाबा श्री चंद ते लक्ष्मी चंद, ठीक है? पत्नी दा नाम सुलखनी देवी, क्लियर है? और इन्हां ने किन्नियां उदासियां कीतियां? चार. नाल कौन सी? भाई मर्दाना जी, ठीक है? और इन्हां ने संदेश दिता सी, ओके? जदों ਇੱਦਾਂ ਦੇ ਕੁਐਸਚਨ ਵੈਸੇ ਨਹੀਂ ਆ ਸਕਦੇ ਕਿ ਇਹਨਾਂ ਨੂੰ ਕਿੱਥੇ ਪੜ੍ਹਨ ਲਈ ਭੇਜਿਆ ਗਿਆ, ਫਿਰ ਵੀ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ. ਪਾਂਦੇ ਕੋਲ ਪੜ੍ਹਨ ਲਈ ਭੇਜਿਆ ਗਿਆ, ਠੀਕ ਹੈ? ਇਹਨਾਂ ਨੇ ਪਾਂਦੇ ਨੂੰ ਆਪ ਹੀ ਪੜ੍ਹਾ ਦਿੱਤਾ, ਮਤਲਬ ਇਹਨਾਂ ਨੂੰ, ਕਿਉਂਕਿ ਗਿਆਨੀ ਸੀ, ਬਹੁਤ ਜ਼ਿਆਦਾ ਜਾਣੀ ਜਾਣ ਸਨ. ਉਸ ਤੋਂ ਬਾਅਦ ਵਿੱਚ ਫਿਰ ਇਹਨਾਂ ਦੇ ਪਿਤਾ ਨੇ ਇਹਨਾਂ ਨੂੰ ਕਿਹੜਾ ਸੌਦਾ? ਸੱਚਾ ਸੌਦਾ, ਠੀਕ ਹੈ? ਕਿੰਨੇ ਰੁਪਏ ਦਿੱਤੇ? 20 ਰੁਪਏ ਦਿੱਤੇ. ਪਰ ਇਹਨਾਂ ਨੇ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਦਿੱਤਾ. ਫਿਰ ਉਸ ਤੋਂ ਬਾਅਦ ਵਿੱਚ ਇਹਨਾਂ ਦੇ ਪਿਤਾ ਜੀ ਨਾਰਾਜ਼ ਹੋਏ. ਉਸ ਤੋਂ ਬਾਅਦ ਵਿੱਚ ਫਿਰ ਕਿੱਥੇ ਗਏ? ਆਪਣੀ ਭੈਣ ਕੋਲ ਗਏ. ਕਿੱਥੇ? ਓਕੇ. ਜਦੋਂ ਇਹਨਾਂ ਨੇ ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ, ਉਸ ਤੋਂ ਬਾਅਦ ਵਿੱਚ ਆਪਣੀ ਭੈਣ ਕੋਲ ਚਲੇ ਗਏ, ਬੇਬੇ ਨਾਨਕੀ ਕੋਲ, ਠੀਕ ਹੈ? ਉੱਥੇ ਜਾ ਕੇ ਇਹਨਾਂ ਨੇ ਕਿੱਥੇ ਨੌਕਰੀ ਕੀਤੀ? ਠੀਕ ਹੈ? ਮੋਦੀ ਖਾਨੇ ਵਿੱਚ. ਇਹ 13-13 ਕਰਕੇ ਸਭ ਨੂੰ ਵੰਡ ਦਿੱਤਾ, ਠੀਕ ਹੈ? ਉਸ ਤੋਂ ਬਾਅਦ ਵਿੱਚ ਇਹਨਾਂ ਦਾ ਦਿਲ ਨਹੀਂ ਲੱਗਾ ਕਿਤੇ ਵੀ. ਫਿਰ ਇਹਨਾਂ ਨੇ ਕਿਹੜੀ ਨਦੀ ਵਿੱਚ ਇਸ਼ਨਾਨ ਕੀਤਾ? ਬੇਈ ਨਦੀ, ਓਕੇ? ਫਿਰ ਕਿੰਨੇ ਦਿਨ ਅਲੋਪ ਰਹੇ? 3 ਦਿਨ ਅਲੋਪ ਰਹੇ, ਠੀਕ ਹੈ? ਫਿਰ ਬਾਹਰ ਆਏ ਤੇ ਫਿਰ ਇਹਨਾਂ ਨੇ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਸਾਰੇ ਇੱਕੋ ਜਿਹੇ ਨੇ, ਸਾਰੇ ਰੱਬ ਦੇ ਬੰਦੇ ਨੇ. ਤੋ ਊਚ ਨੀਚ ਕਿਸੇ ਨਾਲ ਨਾ ਕਰੋ, ਇਹਨਾਂ ਨੇ ਸੰਦੇਸ਼ ਦਿੱਤਾ ਸੀਗਾ, ਠੀਕ ਹੈ? ਫਿਰ ਇਹਨਾਂ ਨੇ ਉਦਾਸੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਭਾਈ ਮਰਦਾਨਾ ਜੀ ਦੇ ਨਾਲ ਮਿਲ ਕੇ. ਥਾਂ ਥਾਂ ਤੇ ਇਹਨਾਂ ਨੇ ਅਲੱਗ ਅਲੱਗ ਉਹ ਦਿੱਤੇ, ਇਹਨਾਂ ਦੀਆਂ ਸਾਖੀਆਂ ਵੀ ਹਨ, ਉਹ ਡਿਫਰੈਂਟ ਡਿਫਰੈਂਟ ਸਾਖੀਆਂ, ਠੀਕ ਹੈ? ਉਸ ਤੋਂ ਬਾਅਦ ਵਿੱਚ ਇਹਨਾਂ ਦੀਆਂ ਰਚਨਾਵਾਂ ਜਪਜੀ ਸਾਹਿਬ, ਆਸਾ ਦੀ ਵਾਰ, 12 ਮਾਂ, ਸਿੱਧ ਗੋਸ਼ਟੀ ਨੀ ਸਿੱਧ ਗੋਸ਼ਟ, ਠੀਕ ਹੈ? ਸਿੱਧ ਗੋਸ਼ਟ ਵਿੱਚ ਇਹਨਾਂ ਨੇ ਕਿਸ ਨਾਲ ਗੋਸ਼ਟ ਕੀਤੀ? ਸਿੱਧਾ ਨਾਲ, ਠੀਕ ਹੈ? ਗੋਸ਼ਟ ਮਤਲਬ ਗੱਲਬਾਤ, ਵਾਰਤਾਲਾਪ, ਓਕੇ? ਸੋ ਗੱਲਬਾਤ ਕਿਹੜਾ ਸਮਾਸੀ ਸ਼ਬਦ ਹੈ?
समान अर्थ वाला गलबात समान अर्थ वाला हर किसी भिन्न भिन्न अर्थां वाला नहीं कहना कृषान भिन्न भिन्न अर्थ मतलब के एक दा मतलब अलग होवे दूसरे दा मतलब अलग होवे ना हो समान होवे ते ना हो विरोधी हो ओके क्लियर है जी हो गया उस तो जपजी साहेब आसा दीवार बारह माह चौथा सिद्ध गोष्ठ गोष्ठ ऐदा लिखना तुसी टैंकी नू सिहारी ठीक है ओके राइट हो गया उस तो बाद विच काव रचना सो के मंदा के ठीक है श्री गुरु नानक देव जी की रचना पहली गल एक केड़ा काव है गुरमत काव क्योंकि जिन्हें भी थोड़े सिलेबस के विच है सो काव है गुरमत काव ठीक है गुरमत काव और बाणी दे विच कभी भी तुसी कंफ्यूजन क्रिएट नहीं करनी काव गुरमत सॉरी ठीक है सो बाणी आसा दीवार ठीक है आसा दीवार ये है बाणी जिन्हें नहीं लिखिया वो नोट कर सकता है ठीक है क्लियर है ओके सो साहित्यमाला विच जिन्निया भी काव्य रचनावां ने गुरमत काव्य के अंदर ही आंदियां हन राइट गुरमत काव्य ठीक है ओके फोन देखो बेटा ਤੁਹਾਨੂੰ ਜਿਹੜੀ ਕਾਵ ਰਚਨਾ ਹੈ ਇਹਦੇ ਵਰਡ ਮੀਨਿੰਗ ਵੀ ਆ ਸਕਦੇ ਨੇ ਠੀਕ ਹੈ ਸੋ ਤੁਹਾਨੂੰ ਹਰ ਇੱਕ ਲਾਈਨ ਦੇ ਵਰਡ ਮੀਨਿੰਗ ਕਲੀਅਰ ਹੋਣੇ ਚਾਹੀਦੇ ਨੇ ਔਰ ਸਿੱਕਿਲੀ ਤੁਹਾਨੂੰ ਆ ਸਕਦਾ ਹੈ ਤੁੱਕ ਪੂਰੀ ਕਰੋ ਠੀਕ ਹੈ ਤੁੱਕ ਦਿੱਤੀ ਜਾ ਸਕਦੀ ਹੈ ਅੱਗੇ ਡੈਸ਼ ਪਾਇਆ ਜਾ ਸਕਦਾ ਸੋ ਵੀ ਆਪਾਂ ਪ੍ਰੈਕਟਿਸ ਕਰਾਂਗੇ ਥੋਰਲੀ ਪ੍ਰੈਕਟਿਸ ਕਰਾਂਗੇ ਠੀਕ ਹੈ ਔਰ ਦੇਖੋ ਜਦੋਂ ਮੈਂ ਤੁਹਾਨੂੰ ਕਰਵਾਇਆ ਸੀ ਪਹਿਲਾਂ ਅਗਰ ਤੁਹਾਨੂੰ ਯਾਦ ਹੋਵੇ ਜਦੋਂ ਆਪਾਂ ਸਟਾਰਟ ਕੀਤਾ ਸੀ ਉਹ ਤੁਹਾਡੀ ਬੁੱਕ ਦੇ ਵਿੱਚੋਂ ਜਿਹੜੀ ਤੁਹਾਡੀ ਟੈਕਸਟ ਬੁੱਕ ਹੈ ਉਹਦੇ ਵਿੱਚੋਂ ਹੀ ਕੁਐਸਚਨ ਆਨਸਰ ਬਣੇ ਸਨ ਠੀਕ ਹੈ ਸੈਕਿੰਡਲੀ ਜਿਹੜਾ ਆਪਾਂ ਪੇਪਰਾਂ ਤੋਂ ਪਹਿਲਾਂ ਕੀਤਾ ਸੀ ਉਹ ਇੱਕ ਅਲੱਗ ਬੁੱਕ ਸੀ ਹੁਣ ਥਰਡਲੀ ਹੁਣ ਇਹ ਮੇਰੀ ਤੀਸਰੀ ਬੁੱਕ ਹੈ ਠੀਕ ਹੈ ਨਾ ਮੈਂ ਤੁਹਾਨੂੰ ਸੇਮ ਸੇਮ ਬੁੱਕ ਵਿੱਚੋਂ ਦੀ ਕੋਈ ਪ੍ਰੈਕਟਿਸ ਨਹੀਂ ਕਰਵਾ ਰਹੀ ਸੋ ਮੇਰੇ ਵੱਲੋਂ ਵੀ ਤੀਸਰੀ ਹੈ ਅਗਰ ਮੈਨੂੰ ਹੋਰ ਕਿਤੋਂ ਵੀ ਕੁਐਸਚਨ ਮਿਲਣਗੇ ਮੈਂ ਉਹ ਵੀ ਕਰਵਾਵਾਂਗੀ ਬਟ ਬੈਸਟ ਵੇ ਇਹੀ ਹੈ ਕਿ ਤੁਸੀਂ ਟੈਕਸਟ ਬੁੱਕ ਨੂੰ ਥਰਲੀ ਪੜ੍ਹੋ ਅਗਰ ਤੁਸੀਂ ਉਹੀ ਥਰਲੀ ਪੜ੍ਹ ਲਈ ਫਿਰ ਤੁਹਾਨੂੰ ਜਿੱਥੋਂ ਮਰਜ਼ੀ ਕੁਛ ਵੀ ਆ ਸਕਦਾ ਹੈ ਹਾਂ ਨੋ ਡਾਊਟ ਤੁਸੀਂ ਪ੍ਰੈਕਟਿਸ ਕਰਦੇ ਹੋ ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜਾਂਦਾ ਕਿ ਕੁਐਸਚਨ ਕਿਸ ਫਾਰਮ 'ਚ ਆ ਰਹੇ ਨੇ ਸੋ ਮੈਂ ਵੀ ਤੁਹਾਨੂੰ ਉਹਦੇ ਅਕੋਰਡਿੰਗਲੀ ਕਰਵਾ ਰਹੀ ਹਾਂ ਠੀਕ ਹੈ ਠੀਕ ਹੈ ਜਿਹੜੇ ਮੈਂ ਤੁਹਾਨੂੰ ਰਾਈਟਰਸ ਬਾਰੇ ਲਿਖਵਾਇਆ ਨਾ ਉਹ ਤੁਹਾਡੀ ਟੈਕਸਟ ਬੁੱਕ ਵਿੱਚ ਇੱਕ ਦੋ ਕੁਐਸਚਨ ਆਈ ਥਿੰਕ ਨਹੀਂ ਹੁੰਦੇ ਸੀਗੇ ਹਨਾ ਉਹ ਤੁਸੀਂ ਉਸ ਟਾਈਮ ਤੇ ਮੈਨੂੰ ਕਿਹਾ ਵੀ ਸੀਗਾ ਸੋ ਜੋ ਮੈਂ ਕਰਵਾਇਆ ਉਹਨੂੰ ਵੀ ਧਿਆਨ 'ਚ ਰੱਖੋ ਅਗਰ ਤੁਸੀਂ ਐਕਸਟਰਾ ਕੋਈ ਬੁੱਕ ਲੈ ਰਹੇ ਹੋ ਉਹਨੂੰ ਵੀ ਧਿਆਨ 'ਚ ਰੱਖੋ ਠੀਕ ਹੈ ਕਿਉਂਕਿ ਐਮਸੀਕਿਊਸ ਨੇ ਤੁਹਾਨੂੰ ਨਹੀਂ ਪਤਾ ਕਿੱਥੋਂ ਕੁਛ ਵੀ ਆ ਸਕਦਾ ਪਰ ਸਿਲੇਬਸ ਤੋਂ ਬਾਹਰ ਤਾਂ ਨਹੀਂ ਨਾ ਆਉਣ ਲੱਗਾ ਸਿਲੇਬਸ 'ਚ ਵੀ ਆਏਗਾ ਨਾ ਠੀਕ ਹੈ ਸੋ ਭੰਡ ਜੰਮੀਏ ਭੰਡ ਨਿੰਮੀਏ ਭੰਡ ਮੰਗਣ ਵਿਆਹ ਹੱਥ ਖੜੇ ਕਰੋ ਜਿਹਨੂੰ ਮੀਨਿੰਗ ਪਤਾ ਇਹਦਾ ਭੰਡ ਜੰਮੀਏ ਭੰਡ ਨਿੰਮੀਏ ਭੰਡ ਮੰਗਣ ਵਿਆਹ ਅੰਮ੍ਰਿਤ ਨਿੰਮ ਦਾ ਮਤਲਬ ਬਣਦਾ ਪਲਦਾ ਹੈ ਠੀਕ ਹੈ ਸੋ ਭੰਡ ਮਤਲਬ ਇਸਤਰੀ ਓਕੇ ਜੰਮੀਏ ਮਤਲਬ ਇਸਤਰੀ ਤੁਹਾਨੂੰ ਜਨਮ ਦਿੰਦੀ ਹੈ ਨਿੰਮੀਏ ਮਤਲਬ ਇਸਤਰੀ ਤੁਹਾਨੂੰ ਪਾਲਦੀ ਹੈ ਤੁਹਾਡੀ ਪਾਲਣਾ ਪੋਸ਼ਣਾ ਕਰਦੀ ਹੈ ਇਸਤਰੀ ਦੇ ਨਾਲ ਹੀ ਵਿਆਹ ਹੁੰਦਾ ਹੈ ਠੀਕ ਹੈ ਭੰਡ ਹੋਵੇ ਭੰਡੇ ਹੋਵੇ ਦੋਸਤੀ ਭੰਡੇ ਚੱਲੇ ਰਾਹ ਧਰੁਵ ਠੀਕ ਹੈ ਗੁੱਡ ਓਕੇ ਭੰਡੇ ਹੋਵੇ ਦੋਸਤੀ ਕਿ ਆਪਾਂ ਇਸਤਰੀ ਦੇ ਨਾਲ ਹੀ ਅੱਗੋਂ ਆਪਣਾ ਪਰਿਵਾਰਿਕ ਜੀਵਨ ਆਪਾਂ ਆਪਣਾ ਗ੍ਰਸਤੀ ਜੀਵਨ ਸ਼ੁਰੂ ਕਰਦੇ ਹਾਂ ਇੱਥੇ ਰਾਹ ਹੈ ਠੀਕ ਹੈ ਹੁਣ ਪੇਪਰ ਵਿੱਚ ਮੰਨ ਲਓ ਕਿ ਤੁਹਾਨੂੰ ਇਹੀ ਵਾਲੀ ਲਾਈਨ ਆ ਗਈ ਉੱਥੇ ਲਿਖਿਆ ਹੋ ਸਕਦਾ ਹੈ ਕਿ ਰਾਹ ਦਾ ਮਤਲਬ ਕੀ ਹੈ ਆਮ ਰਸਤਾ ਨਹੀਂ ਹੈ ਕੋਈ ਵੀ ਕਿਹੜਾ ਰਸਤਾ ਹੈ ਪਰਿਵਾਰਿਕ ਜੀਵਨ ਦਾ ਰਸਤਾ ਜੀਵਨ ਦਾ ਰਸਤਾ ਵੀ ਨਹੀਂ ਹੈ ਪਰਿਵਾਰਿਕ ਜੀਵਨ ਦਾ ਰਸਤਾ
ठीक है। अगर ऑप्शन में लिखा जा सकता है जीवन का रस्ता, परिवारिक जीवन का रस्ता, मंजिल का रस्ता या सफल होने का रस्ता। क्लियर। उस तो बाद विच पंड मोया पंड पालिए पंड होवे बंदान। ये एक स्त्री, मुआ मतलब मरना, ठीक है, पालिए मतलब लपना, सर्च करनी। जदों एक स्त्री मर जाती है तो इंसान की करता दूसरा ब्याह करवा लेंदा, ठीक है। क्यों करवांदा है? नो डाउट सारे तो नहीं ऐदा दे हुंदे, पर उन्हें लगता है कि स्त्री तो बिना मेरा घर चलना मुश्किल है, ठीक है। हुंदा भी ऐदा ही है, क्लियर है ना। हुण तुहाडे घर विच मदर फादर है ना, मान लो कि अगर मम्मा कितने चल जाते थोड़े दिन लिए, तुसी मैनेज कर सकोगे? नहीं कर सकते हो, बट उस तरीके दे नाल नहीं कर सकते जितने तरीके नाल उन्होंने चीजा नूं संभाल के रखिया हुंदा है ना, ठीक है। तो जदों एक स्त्री मर जाती है, इंसान दूसरी स्त्री की भाल करता है, पंड होवे बंधान। बंधान मतलब रिश्तेदारी, ठीक है। सो स्त्री दे नाल ही सारी रिश्तेदारी अगो दी चलती है, जुड़ती है। सो क्यों मंदा आखिए जित जम मेरा जान। सो गुरु नानक देव जी कहंदे ने असी उस स्त्री नूं माड़ा क्यों कहिए, असी उसनूं क्यों निंदीए जे उसने वड्डे वड्डे महाराजां नूं भी जन्म दिता है, ठीक है। देखो तुहानूं मैं दोबारा करवा रही सारा थोरली, हुण सुन लोगे तां जरूरत नहीं पएगी, सफल हो जाऊंगे। ओके, पंडे ही पंड उपजे पंडे बाज ना कोई, स्त्री तो ही स्त्री पैदा होंदी है, स्त्री तो बिना कुछ भी नहीं। बाज मतलब बिना, ठीक है। नानक पंडे बाहरा एको सच्चा सोए। गुड, ठीक है। नानक पंडे बाहरा मतलब के एक परमात्मा है जो स्त्री तो जन्म नहीं लेंदा, सगो परमात्मा स्त्री नु सिरजदा है, ठीक है। सो जिन्हां ने स्त्री नु सिरजिया है उन्हें कोई पुरख ते स्त्री दे विच भेदभाव नहीं किया। फिर इंसान क्यों भेदभाव करते ने? नहीं करना चाहिदा। और परमात्मा ने स्त्री नु सिरजिया है, सानू स्त्री की इज्जत करनी चाहिए है, ठीक है। ते जे आपां स्त्री की इज्जत करते हाँ ते असी परमात्मा की इज्जत करते हाँ, ठीक है। जित मुख सदा सलाइए पागा रती चार। सलाइए मतलब सिफ्त करनी, सलाउणा, ठीक है। पागा रती चार पागा दी मणि, ठीक है। रती चार मतलब रती की हुंदा, रती हांजी रती मणि वर्गी नो रती डायमंड, रती मीन्स रतन डायमंड, ठीक है ना। वो मनुख जेड़ा है ओदे जेड़े भाग हन ओदी जेड़ी किस्मत है वह जाग जांदी है, ठीक है। नानक ते मुख उजले तित सच्चे दरबार, ते जिन्हां दी किस्मत जाग जांदी है, जो परमात्मा दी सिफत करदा है, वह परमात्मा जिन्हें मनुख नो इसत्री नो भी सिरजिया है, कोरिलेट आपां इदां करना इहनूं, ठीक है। ते ओ मनुख हमेशा सच्चे दरबार विच उहदी परवानी हुंदी, परवानिया जांदा है सच्चे दरबार। दरबार मतलब परमात्मा दी दरगाह। ओके जी, ठीक है। सो पूरी पोएम हो गई। हुण पुछा जा सकदा, हुण तुसीं लाइन्स कंप्लीट करनियां ने, बोलां मैं लाइन्स। नानक ते मुख उजले, नानक ते मुख उजले तित सच्चे दरबार। ओ नहीं, एदे अकॉर्डिंग ही बोलना तुसी। हां जी, नानक पंडे बाहरा एको सच्चा सोए। हुण सुन लोगे ता ओ दिमाग दे विच लाइना रहन गियां तुहाडे, ठीक है ना। ਜਦੋਂ ਤੁਸੀਂ ਸੁਣਦੇ ਹੋ ਨਾ ਤੁਹਾਡਾ ਮਾਈਂਡ ਜਿਹੜਾ ਉਹ ਕੰਮ ਕਰਨਾ ਸ਼ੁਰੂ ਕਰਦਾ ਹੈ, ਠੀਕ ਹੈ। ਪੰਡੇ ਹੀ ਪੰਡ ਉਪਜੇ ਪੰਡੇ ਬਾਚ ਨਾ ਕੋਈ, ਜਿਤ ਮੁਖ ਸਦਾ ਸਲਾਈਏ ਪੰਡ ਮੂਆ ਪੰਡ ਪਾਲੀਏ ਪੰਡ ਜੰਮੀਏ ਪੰਡ ਨਿੰਮੀਏ ਪੰਡ ਮੰਗਣ ਪਿਆ, ਠੀਕ ਹੈ। ਓਕੇ, ਸੋ
ਇਹ ਤੁਹਾਡੀ ਸਪੀਕਿੰਗ ਸਕਿੱਲ ਦਾ ਇੱਕ ਟੌਪਿਕ ਵੀ ਹੈ, ਠੀਕ ਹੈ? ਓਕੇ, ਉਪਰੋਕਤ ਕਾਵ, ਹਾਂਜੀ ਠੀਕ ਹੈ, ਕੇਂਦਰੀ ਭਾਵ ਉਹੀ ਹੋ ਗਿਆ ਤੁਹਾਡਾ। ਕੌਣ ਬੋਲੇਗਾ? ਓਕੇ, ਇਸ ਸੰਸਾਰ ਵਿੱਚ ਮਨੁੱਖੀ ਹੋਂਦ ਕੇਵਲ ਤੇ ਕੇਵਲ ਕਿਸ ਨਾਲ ਸੰਭਵ ਹੈ? ਇਸਤਰੀ ਨਾਲ। ਬੰਧਾਨ ਸ਼ਬਦ ਤੇ ਨਿਮੀਏ ਸ਼ਬਦ ਤੋਂ ਕੀ ਭਾਵ ਹੈ? ਓਕੇ, ਆਪਸ਼ਨ ਸੀ, ਰਿਸ਼ਤੇਦਾਰੀ / ਪ੍ਰਾਣੀ ਦਾ ਸਰੀਰ ਬਣਦਾ ਹੈ। ਸੈਕਿੰਡ, ਰਿਸ਼ਤਾ / ਮਨੁੱਖ ਪਲਦਾ ਹੈ। ਥਰਡ, ਰਿਸ਼ਤੇਦਾਰੀਆਂ / ਪਰਮਾਤਮਾ ਦਾ ਸਰੀਰ ਬਣਦਾ ਹੈ ਜਾਂ ਊੜਾ ਤੇ ਐੜਾ ਦੋਵੇਂ? ਓਕੇ, ਕਈ ਵਾਰੀ ਸੁਣੋ ਮੈਨੂੰ, ਬਹੁਤੇ ਕੇਸਿਸ ਵਿੱਚ ਊੜਾ ਤੇ ਐੜਾ ਅਗਰ ਆ ਜਾਵੇ ਤਾਂ ਠੀਕ ਹੁੰਦਾ ਹੈ, ਪਰ ਕਈ ਕੇਸਿਸ ਵਿੱਚ ਹੁਣ ਬੋਰਡ ਹੈ ਤੁਹਾਨੂੰ ਕੰਫਿਊਜ਼ ਕਰਨ ਲਈ ਉਹਨਾਂ ਨੇ ਊੜਾ ਤੇ ਐੜਾ ਦੋਨੋਂ ਪਾਰਨੇ ਆ। ਹੁਣ ਕਈ ਬੱਚੇ ਏਦਾਂ ਉਹ ਸਿਰਫ ਊੜਾ ਤੇ ਐੜਾ ਨੂੰ ਟਿੱਕ ਕਰਕੇ ਆ ਜਾਣਗੇ, ਉਹਨਾਂ ਲੱਗੇਗਾ ਕਿ ਦੋਨੋਂ ਹੀ ਆ ਤਾਂ ਮੇਬੀ ਦੋਨੋਂ ਹੋਣ, ਜਾਂ ਕਈ ਵਾਰ ਇਸ ਤਰ੍ਹਾਂ ਨਹੀਂ ਆ ਜਾਂਦੀ ਹੈ ਕਿ ਆਪਸ਼ਨ ਮੰਨ ਲਓ ਏ ਠੀਕ ਹੈ, ਡੀ ਦੇ ਵਿੱਚ ਆ ਗਏ ਉਪਰੋਕਤ ਸਾਰੇ, ਉਸ ਬੱਚੇ ਨੇ ਕੁਛ ਨਹੀਂ ਪੜ੍ਹਨਾ, ਉਹਨੇ ਉਪਰੋਕਤ ਸਾਰੇ ਨੂੰ ਟਿੱਕ ਕਰ ਦੇਣਾ। ਪਰ ਇਸ ਤਰ੍ਹਾਂ ਨਹੀਂ ਹੈ, ਜ਼ਰੂਰੀ ਨਹੀਂ ਹੈ, ਠੀਕ ਹੈ? ਊੜਾ ਤੇ ਐੜਾ ਦੇ ਵਿੱਚ ਉਹਦੀ ਭਾਵੇਂ ਇੱਕ ਆਪਸ਼ਨ ਗਲਤ ਵੀ ਹੋ ਸਕਦੀ ਹੈ। ਹੁਣ ਅੱਗੇ ਜਾ ਕੇ ਉਹੀ ਵਾਲਾ ਇੱਕ ਕੁਐਸਚਨ ਆਉਣਾ ਹੈ, ਠੀਕ ਹੈ? ਇਹਦੇ ਵਿੱਚ ਦੋਨੋਂ ਸਹੀ ਹੈ, ਬਟ ਕੁਛ ਕੇਸਿਸ ਵਿੱਚ, ਠੀਕ ਹੈ? ਗੁਰੂ ਜੀ ਇਸਤਰੀ ਨੂੰ ਮਾੜਾ ਕਹਿਣ ਤੋਂ ਕਿਉਂ ਵਰਜਦੇ ਹਨ? ਓਕੇ, ਸੰਭਵ ਹੈ? ਵੱਡੇ ਵੱਡੇ ਰਾਜੇ ਮਹਾਰਾਜਿਆਂ ਨੂੰ ਜਨਮ ਦੇਣ ਵਾਲੀ ਹੈ। ਉਪਰੋਕਤ ਕਾਵ ਇਹ ਹੋ ਗਿਆ। ਪੰਡ ਸ਼ਬਦ ਤੋਂ ਕੀ ਭਾਵ ਹੈ? ਗੁਰੂ ਜੀ ਅਨੁਸਾਰ ਪਰਮਾਤਮਾ ਦੇ ਗੁਣ ਗਾਉਣ ਨਾਲ ਜੀਵ ਦੇ ਮਨੁੱਖ ਉੱਤੇ ਕੀ ਸੋਪਦਾ ਹੈ? ਇਹਨੂੰ ਸੁਣਿਓ ਧਿਆਨ ਨਾਲ, ਠੀਕ ਹੈ? ਫਸਟ ਆਪਸ਼ਨ, ਭਾਗਾਂ ਦੀ ਮਣੀ। ਸੈਕਿੰਡ, ਚੰਗੇ ਭਾਗਾਂ ਦੇ ਕਾਰਨ ਮੁੱਖ ਲਾਲ ਸੋਹਣਾ ਲੱਗਦਾ ਹੈ। ਤੀਸਰਾ, ਚਾਰ ਰਤੀਆਂ ਜੁੜ ਜਾਂਦੀਆਂ ਹਨ। ਚੌਥਾ, ਊੜਾ ਤੇ ਐੜਾ ਦੋਵੇਂ। ਗੁੱਡ, ਹੁਣ ਊੜਾ ਤੇ ਐੜਾ ਇੱਥੇ ਆ ਗਿਆ, ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਉਹ ਦੋਨੋਂ ਠੀਕ ਹੋਣਗੇ। ਸੋ ਨੋ, ਫਸਟ ਆਪਸ਼ਨ ਭਾਗਾਂ ਦੀ ਮਣੀ, ਭਾਗਾਂ ਦੀ ਮਣੀ ਊੜਾ ਆਏਗਾ। ਤੁਸੀਂ ਫਸਟ ਬੋਲਿਆ ਸੀ ਊੜਾ, ਓਕੇ ਠੀਕ ਹੈ। ਚੰਗੇ ਭਾਗਾਂ ਦੇ ਕਾਰਨ ਮੁੱਖ ਲਾਲ ਸੋਹਣਾ ਲੱਗਦਾ, ਉਹ ਗਲਤ ਹੋਏਗੀ। ਸੋ ਐੜਾ ਇਹਦੇ ਵਿੱਚ ਨਹੀਂ ਨਾ ਆਇਆ, ਠੀਕ ਹੈ? ਗੁਰੂ ਜੀ ਅਨੁਸਾਰ ਕੌਣ ਇਸਤਰੀ ਤੋਂ ਪੈਦਾ ਨਹੀਂ ਹੋਇਆ? ਪਰਮਾਤਮਾ। ਨੈਕਸਟ, ਗੁਰੂ ਜੀ ਇਸਤਰੀ ਤੋਂ ਬਿਨਾਂ ਕਿਸਦੀ ਹੋਂਦ ਸਵੀਕਾਰ ਕਰਦੇ ਹਨ? ਹੁਣ ਇਹਦੇ ਵਿੱਚ ਵੀ ਦੇਖੋ ਦੋ ਹੈ, ਪਰਮਾਤਮਾ ਦੀ, ਮਨੁੱਖ ਦੀ, ਗੁਰੂ ਦੀ, ਊੜਾ ਤੇ ਆੜਾ ਦੋਵੇਂ ਹੀ ਪਰਮਾਤਮਾ ਦੀ। ਮਨੁੱਖ ਕਿੱਥੇ ਪਲਦਾ ਹੈ? ਇਸਤਰੀ ਦੀ ਕੁੱਖ ਵਿੱਚ, ਠੀਕ ਹੈ? ਗੁਰੂ ਜੀ ਅਨੁਸਾਰ ਸੰਸਾਰ ਦੀ ਉਤਪਤੀ ਦਾ ਰਾਹ ਕਿਸਦੇ ਰਾਹੀਂ ਸੰਭਵ ਹੈ? ਜਾਂ ਇਹ ਕੁਐਸਚਨ ਉਲਟਾ ਆ ਸਕਦਾ ਹੈ, ਠੀਕ ਹੈ? ਇਸਤਰੀ ਰਾਹੀਂ ਕਿਸਦੀ ਉਤਪਤੀ ਦਾ ਰਾਹ? ਸੰਸਾਰ ਦੀ। ਓਕੇ, ਮਨੁੱਖ ਕਦੋਂ ਕਦੋਂ ਇਸਤਰੀ ਦੀ ਭਾਲ ਕਰਦਾ ਹੈ? ਇਸਤਰੀ ਦੇ ਮਰਨ ਉਪਰੰਤ। ਗੁਰੂ ਜੀ ਸੋ ਕਿਉਂ ਮੰਦਾ ਆਖੀ ਸਲੋਕ ਵਿੱਚ ਇਸਤਰੀ ਦੀ ਮਹਾਨਤਾ ਦਰਸਾਉਂਦੇ ਹੋਏ ਉਸ ਨੂੰ ਮੰਦਾ ਕਹਿਣ ਤੋਂ ਕਿਉਂ ਵਰਜਦੇ ਹਨ? ਇਹ ਡਬਲ ਹੋ ਗਿਆ। ਓਕੇ, ਨੈਕਸਟ, ਗੁਰੂ ਜੀ ਅਨੁਸਾਰ ਜਿਹੜੇ ਮੂੰਹ ਨਾਲ ਉਸ ਪਰਮਾਤਮਾ ਦੀ ਸਿਫਤ ਕੀਤੀ ਜਾਂਦੀ ਹੈ ਉਹ ਕਿਸ ਤਰ੍ਹਾਂ ਦੇ ਹੋ ਜਾਂਦੇ ਹਨ? ਆਪਸ਼ਨ ਸੁਣ ਲਓ, ਉਹ ਭਾਗਾਂ ਵਾਲੇ ਸੋਹਣੇ ਤੇ ਸ੍ਰੇਸ਼ਟ ਹੁੰਦੇ ਹਨ, ਉਹ ਭਾਗਾਂ ਵਾਲੇ ਹੁੰਦੇ ਹਨ, ਉਹ ਸ੍ਰੇਸ਼ਟ ਹੁੰਦੇ ਹਨ, ਉਹ ਕਿਸਮਤ ਵਾਲੇ ਹੁੰਦੇ ਹਨ। ਸੋਹਣੇ ਤੇ ਸ੍ਰੇਸ਼ਟ, ਸੋ ਓਨਲੀ ਭਾਗਾਂ ਵਾਲੇ, ਬੀ ਆਪਸ਼ਨ। ਬੰਧਾਨ ਸ਼ਬਦ ਹੋ ਗਿਆ, ਰਾਜਾਨ ਸ਼ਬਦ ਤੋਂ ਕੀ ਭਾਵ ਹੈ? ਓਕੇ, ਨੈਕਸਟ, ਇਸ ਧਰਤੀ ਤੇ ਇਸਤਰੀ ਤੋਂ ਬਿਨਾਂ ਕੋਈ ਪੈਦਾ ਹੋ ਸਕਦਾ ਹੈ? ਕਿ ਇਹ ਕਥਨ ਸੱਚ ਹੈ? ਕਥਨ ਸੱਚ ਹੈ? ਸੱਚ ਹੈ? ਓਕੇ,
श्री गुरु नानक देव जी ने किन्नियां उदासियां कीतियां? श्री गुरु नानक देव जी अनुसार स्त्री द्वारा किसका विकास हुंदा है? ऑप्शंस, परिवारिक संबंधां दा, रिश्तेदारी दा या सारियां दा? परिवारिक। श्री गुरु नानक देव जी अनुसार किसी सिफत नाल सच्चे दरबार विच कदर पैंदी है? परमात्मा दे सिफत नाल। इस धरती ते स्त्री तो बिना किसी कल्पना नहीं कीती जा सकती। स्त्री जीवन दी, परमात्मा दी, मनुखी जीवन दी, मनुखी जीवन दी। श्री गुरु नानक देव जी ने केड़े स्थान ते खेती करके दसा नुआ दी खेती? ओके, सत्तर पूरी करो जी। पंडे होवे दोस्ती, सो के मंदा आखिए विच मनुख नू किसनू मंदा कहन तो वर्जिया है? स्त्री नू। श्री गुरु नानक देव जी दा जन्म किथे? ठीक है, क्लियर हो गए सारे क्वेश्चंस। देयर अबाउट 24 क्वेश्चंस एदे विच, ते बाकी जड़े अलग करवाए ने ओ वाले, ते जड़े वर्ड मीनिंग आ सकदे ने उना दे अलग क्वेश्चंस। ठीक है, सो कल आपां करांगे, कृपा करके बख्श लै। ओके।